नाल सेवा की भावना नाल लाइटा लगवाइया सी। खौरे कौन उतार के कर गया है मशहूरी जी, खौरे कौन उतार के कर गया है मशहूरी जी। पर कांग्रेसी उम्मीदवार 18 नंबर वार्ड तो जतेंद्र वाली कहिंदे ने जनता मूहरे सच लैके आना भी है बड़ा जरूरी जी। भी बत्ती नवा शहर देख रहे हो, मैं तुहाडा अपना परिवारक मैंबर दनेशुरी, तुसीं शेयर तो अंदाजा ला लेंगे वीडियो किस बाबत होने वाली है। इस समय 18 नंबर वार्ड में ही खड़े हैं जी जतेंद्र वाली, जिहड़े सिर्फ दो वोटां दे वक्फे नाल, दो वोटां दे फर्क नाल नॉर्थ तो हारे सीगे। कल उन्हां दे नाम नूं लैके एक वीडियो, एक फोटो बड़ी वायरल हो रही है जी कि पहला इन्होंने जिहड़ी आ लाइटा लगवा दित्तियां ने, स्ट्रीट लाइटा लगवा दित्तियां ने, उस तो बाद हारन तो बाद इन्होंने उतारन लई जिहड़ा अपने वर्कर्स नूं कह दिता है। असल सच की है यह जानने लई पीपती नवां शहर की टीम इत्थे पहुंची हुई है। जतेंद्र बाली जी नाल भी गलबात करांगे, उन्हां दे सपोर्टर्स भी मौजूद ने, और जिहड़ा लड़का जिसने ये कल लाइट उतारी है वह भी साढ़े नाल मौजूद है, वह सच भी बोलना चाहता है और हर एक गलत जो तुम्हें जवाब लैके देवे। भीरे की नाम है थोड़ा? बाली जी थोड़े भी गलबात करते हैं, पर थोड़ा नाम की है जी? विजय कुमार जी। विजय कुमार, तुम्हारी फोटो बड़ी वायरल हो रही है, सारे देख रहे हैं, और एलीगेशन लग रहा जतेंद्र बाली जी दे कि इन्होंने पहला तुम्हें जड़िया लाइटा लगवा लिया वोटा तो पहला, और जदों हार गए महज दो वोटा ना हार गए उस बाद कि यह लाइटा उतार लो, कि यह सच है? नहीं, लाइटा जतेंद्र बाली हुणी सानू कहा तारण वास्ते, सानू महल्ले दे बंदे सी जिहड़े पहला नाल लांदे सीगे, एक विजय दूजी हो गया, एक चाना हो गया, यह बंदे ने मैनू कहा, इन्हां दे थ्रू लाया। इन्होंने तुहानूं कहा कि उन्होंने तुहानूं कहा? उन्हीं कहा मैनू, दोनों बंदे ने। की कारण सी उन्होंने तुहानूं कहा? यह मैं तो आया, मेरा तो बिजली का कम आ, मैनूं कहिंदे जी लाइटा लानी आ, पहला लाण नूं भी नहीं कहा सीगा, लाहण नूं भी नहीं कहा सीगा, मैं तो अपने पेमेंट पैसे लेने से, मैं पैसे मिल गए थी अपने। तो ऑडियंस में एक चीज़ क्लीयर करनी चाहना, ये इलैक्ट्रीशियन ने जिम्मे दसते हैं काम करते हैं कि इन्हों पहला किसने लगाने को क्या, फिर इस इन्हों उतारन लिए क्या, ये जतेंद्र बाली का कितना रोल है आपां इन्हां तों पुछ लैने। ये कहिंदे ने कि जतेंद्र बाली ने ना मैनू लगाने को क्या ना उतारन को क्या, लगाइया तुसी सीगिया? लगवाइया मैं सी, मैं लवाई दे नूं पेमेंट दित्ती आ, पुछ लो जी। ठीक है जी, इहदा काम है, इहदा प्रोफेशन आ, आपां दिहाड़ी किसे क्यों रखणी आ। ठीक है, पर हुण कल तस्वीर बड़ी मशहूर हो रही है जी, बड़ी वायरल हो रही है कि जतेंद्र बाली ने जिहड़ियां लाइटां उतार लईआं, इह जिहड़ा नौजवान खड़ा है इह कहिंदा मेरा तुहाडे नाल कोई राबता नहीं होया, एक किसी का नाम लै रहा, किसी शख्स का नाम लै रहा, दोधी करके नाम लै रहा, उन्होंने तो कोई गलबात हुई है? नहीं, मेरी गलबात नहीं, जो रिजल्ट आया उस तो मैं, मेरी कंडीशन थोड़ी खराब हो गई सी, मैं दाखिल रहा, तो मैनू राती परसों राती मेरी मदर को कुछ बंदे आए किले मुहल्ले तो, वो कहते लाइटा, मदर मेरी कहती नहीं लाइया, उन्हें मैं दसन की ता नहीं कोशिश की, मेरी हालत होना खराब हो जाए, जो मैं थोड़ी हो चु आया तो मेरी मदर ने मैंने दसिया, फिर इन्होंने मैं वापता पाया बे की होया कि नहीं होया, ना मैनू लाइटा पता भी कितने रखियाँ, हले तक नहीं मैनू पता, जिन्हें उतारी भी नहीं पता कितने रखी है, हाँ हले तक नहीं मैनू पता, ना मैं जे मैं उतारी होंगी मैं अपने घर ना लाइट लै जाऊँ। मैं एक चीज़ तो होर टोकदा, मैनू यह भी पता लग गया कि कल उतर गई लेकिन तुहाडी पार्टी वालों लगवाइया गई, कि सच है कल होर लगवाइया गई? हाँ तो होर लगवाइया गई। अच्छा, वो फिर सामने नहीं आ रही, वो फोटो नहीं खिंचवाई तुम? उधर भुलाइया तो मैं, सानू तो एम एल ए साहब दी पूरी हिदायत आया, असं इन्हें हार के भी काम करावे, एम इन पूरा सहयोग देवे इस वार्ड का, तो पब्लिक का भी हर वेले दुख सुख के बच्चे इन्हों का सांझी रहेंगे। मैं उही गल की ना, दो वोटा के फर्क न हारे हो और जो जितते ने भी पहली बार जितते ने, तुम्हें भी पहली बार जो इलेक्शन पार्टीसपेट किया, तो बहुत लोगों ने भरोसा किया, सेवा जरूरी नहीं कि जित के की जाए, हार के भी सेवा की जा सकती, और सिर्फ दो वोटा का ही फर्क है। मैनू तो एम एल ए साहब ने पहले भी एक चीज़ कही है, अज मैनू एम एल ए साहब भरोसा दवाते हैं, असी इस वार्ड के दिन रात मेहनत करा जिन्ना हो सकया, असी जिहड़ा जित्या कैंडीडेट उहदी भी मदद करके असी काम करावांगे। इह चीज़ दुबारा दी गई, की कह रहे हो तुसीं जिहड़ा जित्या कैंडीडेट है? मैं उहदी नाल भी मदद, मुंडे नाल मुंडा जोड़ के इस वार्ड की मदद कराऊंगा, पहला मैनू अपने पल्यों पैसे लाने पैण, पहला मैं पार्टी तो काम करावां, इह सरकार भी साडी आ, एम एल ए भी साडा आ, एम एल ए हिदायतां मुताबक असी काम पूरा करांगे। जिहड़ा नवां नॉर्थ जित्या तुसीं, इह कि असी उहदी मदद भी करांगे? हाँ, उहदी मदद करांगा मैं, ਇਹ ਪੱਕਾ ਇਸ ਗੱਲ ਤੋਂ ਮੁਕਰਦਾ ਨਹੀਂ ਮੁਕਰਾਂ ਨਹੀਂ ਮੁਕਰਾਂਗਾ ਮੈਂ ਜੀ। ਅੱਛਾ, ਇੱਕ ਖਬਰ ਹੋਰ ਬੜੀ ਵਾਇਰਲ ਹੋ ਰਹੀ ਹੈ ਵਿੱਚ, ਕੋਈ 12,000 ਦਾ ਰੌਲਾ ਪੈਂਦਾ, ਉਹ ਵੀ ਥੋੜਾ ਕਲੀਅਰ ਕਰੋ ਕੀ ਹੈ? ਦੇਖੋ ਜੀ, 12,000 ਦਾ ਰੌਲਾ ਕਹਿੰਦੇ ਜੀ ਲੈਂਟਰ ਲੈ ਦਿੱਤਾ, ਅੱਜ ਤੁਸੀਂ ਜਾਣੂ ਵੀ ਹੋ ਵੀ 12,000 ਨਾਲ ਕੋਈ ਲੈਂਟਰ ਪੈਂਦਾ, 12,000 ਦੀ ਇੱਕ ਪਰਛੱਤੀ ਵੀ ਨਹੀਂ ਬਣਦੀ, ਮੈਂ ਜੇ 12,000 ਦਿੱਤਾ ਮੈਨੂੰ ਇੱਕ ਸ਼ਖਸ ਲੈ ਕੇ ਆ ਜਾਵੇ, ਹਾਂ ਵੀ ਲੈਂਟਰ ਲਈ ਪੈਕੇ ਨਹੀਂ ਦਿੱਤੇ ਆ ਮੈਂ, ਤੇ ਕਿਹਨੇ ਮੈਨੂੰ ਵਾਪਸ ਕੀਤੇ ਆ, ਐਵੇਂ ਝੂਠੀਆਂ ਕੁਝ ਪੱਤਰਕਾਰ ਵੀ, ਉਹ ਵੀ ਆਪਣੀ ਉਹਨਾਂ ਨੂੰ ਵੀ ਸੋਚ ਸਮਝ ਚਾਹੀਦੇ ਵੀ 12,000 ਦਾ ਕਿਹੜੀ ਚੀਜ਼ ਪੈਂਦੀ, ਇੱਕ ਬਾਥਰੂਮ ਦਾ ਲੈਂਟਰ ਵੀ ਨਹੀਂ ਪੈਂਦਾ, ਥੱਲੇ ਵੀ ਨਹੀਂ ਆਉਣੇ ਸੀ ਮੁੰਡੇ, ਹਾਂਜੀ ਲੇਬਰ ਕਿੰਨੀ ਆ, ਜਿਹੜੀਆਂ ਇਹ ਬੇਫਸੂਲ ਗੱਲਾਂ ਹਨ ਉਹ ਕਰਦੀਆਂ ਨਹੀਂ ਚਾਹੀਦੀਆਂ। ਅੱਛਾ, ਉਸ ਆਰਟੀਕਲ 'ਚ ਮੈਂ ਪੜ੍ਹਿਆ ਇਹ ਵੀ ਲਿਖਿਆ ਗਿਆ ਸੀ, ਕਹਿੰਦੇ ਪਹਿਲੇ ਹੀ ਡਿਵੈਲਪਮੈਂਟ ਬਹੁਤ ਸੀ, ਲਾਈਟਾਂ ਤਾਂ ਲਗਾਉਣ ਦੀ ਜ਼ਰੂਰਤ ਹੀ ਨਹੀਂ ਸੀਗੀ, ਫਿਰ ਲਗਾਈਆਂ ਕਿਉਂ, ਉਤਾਰੀਆਂ ਕਿਉਂ, ਹੁਣ ਨਵੀਆਂ ਕਿਉਂ ਲੱਗ ਰਹੀਆਂ? ਮੈਂ ਚਾਹੁੰਦਾ ਤੁਸੀਂ ਕਲੀਅਰ ਕਰੋ।
ਮੈਂ ਮੇਰਾ ਘਰ ਲੱਗ ਗਿਆ ਜੀ, ਮੈਂ ਸ਼ਾਮ ਨੂੰ ਘੁੰਮਣ ਆਇਆ, ਦੇਖਿਆ ਇੱਥੇ ਹਨੇਰਾ ਕਾਫੀ ਸੀ ਅਤੇ ਮੈਂ ਮਹਿਸੂਸ ਕੀਤਾ ਵੀ ਲਾਈਟਾਂ ਲਾ ਲਾ, ਮੈਂ ਇੱਕ ਸਾਈਡ 'ਤੇ ਲਾਈਟਾਂ ਲਾ ਲਈਆਂ, ਫਿਰ ਬਾਅਦ 'ਚੋਂ ਦੇਖਿਆ ਵੀ ਇਹ ਲਾਈਟਾਂ ਇਨਫ ਨਹੀਂ ਹੈਗੀਆਂ, ਇਸ ਕਰਕੇ ਮੈਂ ਦੁਬਾਰਾ 'ਚ ਫਿਰ ਵੱਡੀਆਂ ਲਾਈਟਾਂ ਆਪਣੇ ਪੱਲੇ ਲੈ ਕੇ ਉੱਧਰ ਲਵਾ ਦਿੱਤੀਆਂ, ਤਾਂ ਕਿਤੇ ਵੀ ਤਾਂ ਵੀ ਰੱਬ ਨਾ ਕਰੇ ਕੋਈ ਹਨੇਰੀ ਹਨੇਰੇ ਵਿੱਚ ਕੋਈ ਹਨੇਰੇ ਦਾ ਫਾਇਦਾ ਲੈ ਕੇ ਕੋਈ ਚੋਰੀ ਕਰ ਜਾਵੇ ਜਾਂ ਕੁਛ ਕਰਕੇ, ਇਸ ਕਰਕੇ ਮੈਂ ਲਾਈਟਾਂ ਨਵੀਆਂ ਲਵਾਈਆਂ। ਮੈਂ ਤੁਹਾਨੂੰ ਇੱਕ ਬਾਲੀ ਜੀ ਹਦਾਇਤ ਵੀ ਦੇਣਾ ਚਾਹੂੰਗਾ, ਇੱਕ ਸੁਜੈਸ਼ਨ ਵੀ ਦੇਣਾ ਚਾਹੂੰਗਾ ਕਿ ਜਿਹੜੀਆਂ ਤੁਸੀਂ ਲਗਵਾਈਆਂ ਪਲੀਜ਼ ਉਹਨਾਂ ਦੀ ਟੇਕ ਕੇਅਰ ਵੀ ਕਰੋ, ਕਿਉਂਕਿ ਹੁਣ ਜਿਵੇਂ ਤੁਸੀਂ ਦੱਸਦੇ ਹੋ ਕਿ ਇਸ ਵੀਰ ਨੂੰ ਕਿਸੇ ਨੇ ਕਿਹਾ ਉਤਾਰਨ ਲਈ, ਇਹਨਾਂ ਨੇ ਉਤਾਰ ਦਿੱਤੀਆਂ, ਇਹਨਾਂ ਨੇ ਵੀ ਕਲੀਅਰ ਕਰ ਦਿੱਤਾ, ਸਪਸ਼ਟ ਕਰ ਦਿੱਤਾ ਕਿ ਉਹ 'ਚ ਤੁਹਾਡਾ ਕੋਈ ਰੋਲ ਨਹੀਂ ਹੈ, ਲੇਕਿਨ ਅਗਰ ਤੁਸੀਂ ਪਾਰਟੀਸਪੇਟ ਕੀਤਾ ਉਸ ਤੋਂ ਬਾਅਦ ਪਲੀਜ਼ ਉਹਦੀ ਟੇਕ ਕੇਅਰ ਵੀ ਕਰੋ, ਮੇਨਟੇਨੈਂਸ ਵੀ ਰੱਖੋ। ਸਰ ਜੀ ਪਤਾ ਕੀ ਗੱਲ, ਜੋ ਇਲੈਕਸ਼ਨ ਹੋ ਗਿਆ ਉਸ ਤੋਂ ਮੈਂ ਬਿਮਾਰ ਹੋ ਗਿਆ, ਇਹਦਾ ਜਿਹੜਾ ਬਿਮਾਰ ਆ ਜਾਂ ਤੰਦਰੁਸਤੀ ਆ ਉਹ ਤੇ ਵਾਹਿਗੁਰੂ ਦੇ ਹੱਥ ਦੇ ਵਿੱਚ ਹੈਗੀ ਹੈ ਨਾ, ਇਹਦੇ 'ਚ ਮੇਰਾ ਕੋਈ ਕਸੂਰ ਨਹੀਂ, ਮੈਂ ਚੱਲ ਨਹੀਂ ਸਕਿਆ, ਹੁਣ ਵੀ ਦੇਖ ਲਾ ਮੈਨੂੰ ਹੁਣ ਵੀ ਚੈੱਕ ਕਰਾ ਲਓ, ਹਲੇ ਵੀ ਮੈਨੂੰ ਟੈਂਪਰੇਚਰ ਹੈਗਾ ਆ। ਸਰ ਜੀ ਮੈਂ ਅੱਗੇ ਵਾਸਤੇ ਕੋਸ਼ਿਸ਼ ਕਰੂੰਗਾ, ਮੈਂ ਜਿੱਦਾਂ ਮਰਜ਼ੀ ਹੋਵਾਂ ਆਪਣੇ ਵਾਰਡ ਦੇ ਵਿੱਚ ਘੁੰਮੂੰਗਾ, ਦਿਨ ਰਾਤ ਇਹਨਾਂ ਨਾਲ ਕੰਮ ਕਰੂੰਗਾ, ਜਦੋਂ ਮਰਜ਼ੀ ਮੇਰੇ 24 ਘੰਟੇ ਹੈ ਦਰਵਾਜ਼ੇ ਖੁੱਲ੍ਹੇ, ਜਦੋਂ ਮਰਜ਼ੀ ਆ ਜਾਣ ਮੇਰੇ ਘਰ 'ਚ ਮੈਂ ਹਾਜ਼ਰ ਹੋਊਂਗਾ, ਦੁੱਖ ਸੁੱਖ ਦੇ ਵਿੱਚ ਹਮੇਸ਼ਾ ਹਾਜ਼ਰ ਹੋਊਂਗਾ, ਜਿੰਨੇ ਵਿੱਤ ਹੋ ਸਕਿਆ ਮੈਂ ਆਪਣੇ ਵੱਲੋਂ ਵੀ ਮਦਦ ਮਾਲੀ ਮਦਦ ਕਰੂੰਗਾ। ਇਲੈਕਸ਼ਨ ਜਿੱਤਣ ਨਾਲ ਵੱਡੀ ਗੱਲ ਹੁੰਦੀ ਹੈ ਦਿਲ ਜਿੱਤਣਾ, ਔਰ ਅਗਰ ਕੰਮ ਕਰਦੇ ਰਹੋਗੇ ਤਾਂ ਦਿਲ ਵੀ ਜ਼ਰੂਰ ਜਿੱਤੋਗੇ। ਮੈਂ ਹੋਰ ਵੀ ਇੱਥੇ ਵੀਰ ਭੈਣ ਭਰਾ ਖੜੇ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਨੀ ਚਾਹਾਂਗਾ, ਪਿੱਛੇ ਭੈਣਾਂ ਵੀ ਖੜੀਆਂ ਨੇ, ਬਜ਼ੁਰਗ ਮਾਤਾਵਾਂ ਵੀ ਖੜੀਆਂ ਨੇ, ਤੁਹਾਡੇ ਕੀ ਵਿਚਾਰ ਨੇ, ਇਹਨਾਂ ਨੇ ਲਾਈਟਾਂ ਉਤਾਰੀਆਂ ਕਿ ਨਹੀਂ ਉਤਾਰੀਆਂ? ਮੈਂ ਬਲਵਿੰਦਰ ਮਹਿ ਜੈ ਭੀਮ ਜੈ ਭਾਰਤ, ਵਾਰਡ ਨੰਬਰ 18 ਤੋਂ ਜਤਿੰਦਰ ਕੁਮਾਰ ਜੀ ਬਾਲੀ, ਜਿਹੜੇ ਕਿ ਇਹਨਾਂ ਦਾ ਜਿਹੜਾ ਪਰਿਵਾਰ ਆ ਸਮਾਜ ਸੇਵਕ ਅੱਜ ਵੀ ਹੈ, ਪਹਿਲਾਂ ਵੀ ਆ, ਗਾਹਾਂ ਵੀ ਰਹੇਗਾ। ਬਹੁਤ ਵੱਡੀ ਗੱਲ ਇਹਨਾਂ ਨੇ ਕੀਤੀ ਆ ਕਿ ਜਿਹੜਾ ਮੇਰੇ ਮੁਕਾਬਲੇ ਜਿੱਤੇ ਆ, ਮੈਂ ਉਹਨਾਂ ਦੇ ਨਾਲ ਇਸ 18 ਨੰਬਰ ਵਾਰਡ ਦੀ ਕਿ ਨਵੇਂ ਸ਼ਹਿਰ ਦੀ ਜਿੱਥੇ ਮੇਰੀ ਲੋੜ ਪਵੇ ਮੈਂ ਉੱਥੇ ਖੜ੍ਹਾ ਹਾਂ। ਅਤੇ ਬਾਕੀ ਆ ਤੁਸੀਂ ਦੇਖੇ ਲਿਆ ਕਿ ਜਿਹੜਾ ਬੰਦਾ ਉਹ ਕੰਮ ਕਰਦਾ ਉਹ ਕਹਿੰਦਾ ਮੈਨੂੰ ਲਾਈਟਾਂ ਇਹਨਾਂ ਨੇ ਲਾਈਆਂ ਸੀ, ਇਹਨਾਂ ਨੇ ਲਹਾਤੀਆਂ, ਜਤਿੰਦਰ ਬਾਲੀ ਜੀ ਜਿਹੜੇ ਵਾਰਡ ਨੰਬਰ 18 ਤੋਂ, ਉਹਨਾਂ ਦਾ ਕੋਈ ਇਹਦੇ ਵਿੱਚ ਰੋਲ ਨਹੀਂ। ਜੈ ਭੀਮ ਜੈ ਭਾਰਤ। ਕੋਈ ਹੋਰ ਗੱਲਬਾਤ ਰੱਖਣਾ ਚਾਹੇ ਇੱਥੇ, ਕੋਈ ਜੇ ਸਾਡੀ ਕੋਈ ਭੈਣ ਜੀ ਗੱਲਬਾਤ ਕਰਨਾ ਚਾਹੇ ਜੀ, ਫਿਰ ਵੀ ਇਹਨਾਂ ਬਾਰੇ ਜਤਿੰਦਰ ਬਾਲੀ ਬਾਰੇ ਦੱਸੋ ਕੀ ਤੁਹਾਨੂੰ ਲੱਗਦਾ, ਜੋ ਕਹਿ ਰਹੇ ਨੇ ਸੱਚ ਕਹਿ ਰਹੇ? ਹਾਂਜੀ, ਇਹ ਜੋ ਕਹਿੰਦੇ ਜਤਿੰਦਰ ਬਾਲੀ ਜੀ ਇਹ ਸੱਚ ਕਹਿੰਦੇ ਆ, ਕੋਈ ਗੱਲ ਨਹੀਂ, ਇਹਨਾਂ ਨੂੰ ਤਾਂ ਅਜੇ ਤਾਂ ਕੋਈ ਖਬਰ ਵੀ ਨਹੀਂ ਹੈਗੀ ਆ, ਜਿੱਦਾਂ ਇਹਨਾਂ ਦੀ ਤਬੀਅਤ ਖਰਾਬ ਹੋ ਗਈ ਨਾ ਕਰਕੇ, ਤਾਂ ਚਲੋ ਜੋ ਕਰਨ ਵਾਲਿਆਂ ਨੂੰ ਵੀ ਗਲਤ ਆ, ਇਹ ਸਾਰਿਆਂ ਨੂੰ ਗਲਤ ਲੱਗਾ ਆ, ਜਿਨ ਵੀ ਲਾਈਆਂ ਇਹ ਗਲਤ ਕੰਮ ਕੀਤਾ। ਹਾਂਜੀ, ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਪਿੱਛੋਂ, ਬੜਾ ਅੱਛਾ ਪ੍ਰਸ਼ਨ ਆਇਆ ਕਿ ਜਿਨ੍ਹਾਂ ਨੇ ਉਤਾਰੀਆਂ ਤੁਸੀਂ ਕੀ ਮੰਨਦੇ ਹੋ ਜਾਇਜ਼ ਕੰਮ ਹੈ? ਨਹੀਂ, ਉਤਾਰੀਆਂ ਚਾਹੀਦੀਆਂ ਨਹੀਂ ਸੀ, ਜਿਹੜੀ ਕੰਮ ਹੋ ਗਿਆ ਉਹ ਹੋ ਗਿਆ ਸਮਾਜ ਲਈ, ਅਸੀਂ ਅੱਜ ਵੀ ਸਮਾਜ ਲਈ ਹਾਂ ਅਤੇ ਕੱਲ੍ਹ ਵੀ ਸਮਾਜ ਨਾਲ ਰਹਿਣਾ ਆ, ਜਿਹੜੇ ਚੰਗੇ ਕੰਮਾਂ ਲਈ ਆਪਾਂ ਅੱਜ ਵੀ ਹੈਗੇ ਨਾਲ। ਕੋਈ ਤਾੜਨਾ ਕਰਨੀ ਚਾਹੋ ਜਿਹੜੇ ਤੁਹਾਡੇ ਨਾਮ ਨੂੰ ਮਿਸਯੂਜ਼ ਕਰ ਰਹੇ ਨੇ, ਕੋਈ ਉਹਨਾਂ ਨੂੰ ਸੁਣਿਆ ਦੇਣ ਜੋ ਮਰਜ਼ੀ ਕਰ ਲੈਣ, ਮੇਰਾ ਜਿਹੜਾ ਨਾਮ ਆ ਉਹ ਬਣਿਆ ਰਹਿਣਾ ਆ। ਨਹੀਂ ਪਰ ਦੇਖੋ ਫੋਟੋ ਵਾਇਰਲ ਹੋ ਰਹੀ ਨਾ, ਕਿਉਂਕਿ ਦੇਸ਼ਾਂ ਵਿਦੇਸ਼ਾਂ ਵਿੱਚ ਫੋਟੋਆਂ ਜਾ ਰਹੀਆਂ ਨੇ, ਵੀਡੀਓਜ਼ ਜਾ ਰਹੀਆਂ ਨੇ ਕਿ ਜਤਿੰਦਰ ਬਾਲੀ ਨੇ ਜਿਹੜਾ ਉੱਥੋਂ ਲਾਈਟਾਂ ਉਤਾਰ ਲਈਆਂ, ਉਹ ਅਸੀਂ ਵੀ ਚਾਹੁੰਦੇ ਸਪਸ਼ਟ ਕਰੋ। ਨਹੀਂ ਮੈਂ ਤਾਂ ਹੁਣ ਵੀ ਤੁਹਾਨੂੰ ਦੱਸਦਾ, ਪਹਿਲੇ ਵੀ ਦੱਸਿਆ ਮੇਰੀ ਸਿਹਤ ਖਰਾਬ ਸੀ, ਮੇਰਾ ਇਹ 'ਚ ਰੌਲਾ ਕੋਈ ਹੈ ਹੀ ਨਹੀਂ ਜੀ, ਕਿਉਂਕਿ ਜੇ ਇਹੀ ਗੱਲ ਹੁੰਦੀ ਮੇਰੇ ਕੋਲ ਜੀ ਜੀ ਜੇ ਇਹ ਗੱਲ ਹੁੰਦੀ ਜਿੱਦਾਂ ਪਹਿਲਾਂ ਕਿਸੇ ਨੇ ਮੇਰੀਆਂ ਫਲੈਕਸਾਂ ਪਾੜੀਆਂ ਕੈਂਡੀਡੇਟ ਨੇ, ਮੈਂ ਕੈਂਡੀਡੇਟ ਨੂੰ ਖੁਦ ਕਹਿਤਾ ਵੀ ਇਹ ਕੰਮ ਨਾ ਕਰ ਭਰਾ, ਜੇ ਮੈਂ ਇੱਦਾਂ ਦਾ ਹੁੰਦਾ ਮੈਂ ਉਹਨੂੰ ਲੜ ਵੀ ਸਕਦਾ ਸੀ, ਮੈਂ ਉਹਨੂੰ ਕਿਹਾ ਭਾਈ ਜੀ ਮੇਰੀਆਂ ਫਲੈਕਸਾਂ 32 ਦੀਆਂ 32 ਤੁਸੀਂ ਪਾੜੀਆਂ, ਮੈਂ ਕੈਂਡੀਡੇਟ 9 ਵੀ ਲੈ ਲਊਂਗਾ, ਮੈਂ ਕੈਂਡੀਡੇਟ ਨੂੰ ਕਹਿ ਵੀ ਚੁੱਕਾ ਇਸ ਚੀਜ਼ ਦਾ, ਪਰ ਨਹੀਂ ਮੇਰੀ ਆਦਤ ਇਹ ਹੈ ਨਹੀਂ, ਮੇਰਾ ਜਿਹੜਾ ਕਰੈਕਟਰ ਮੈਂ ਆਪਣੇ ਕਰੈਕਟਰ ਦੇ ਅੱਜ ਵੀ ਕਾਮਯਾਬ ਉਹੀ ਆ ਅਤੇ ਕੱਲ੍ਹ ਵੀ ਉਹੀ ਰਹੂੰਗਾ ਮੈਂ। ਚਲੋ ਬਹੁਤ ਸ਼ੁਕਰੀਆ, ਕੋਈ ਹੋਰ ਆਪਣੇ ਮਨ ਦੇ ਭਾਵ ਸ਼ੇਅਰ ਕਰਨਾ ਚਾਹੇ ਤਾਂ ਦੱਸ ਦਿਓ ਜੀ। ਵਿਜੇ ਇੱਕ ਵਾਰੀ ਜ਼ਰੂਰ ਮੇਰੇ ਨਾਲ ਆਓ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਕਿਉਂਕਿ ਇਹ ਤਾਂ ਇੱਥੇ ਇਸ ਟਾਈਮ ਰਸ਼ ਆ, ਤੁਸੀਂ ਮੀਡੀਆ ਦੇ ਬਿਲਕੁਲ ਸਾਹਮਣੇ, ਕੋਈ ਕਿਸੇ ਦਬਾਅ 'ਚ ਤਾਂ ਨਹੀਂ ਇਹ ਚੀਜ਼ ਕਰੇ? ਮੈਂ ਨਹੀਂ ਕਿਸੇ ਕੋਲ ਦਬਾਅ ਜੀ, ਹਾਂਜੀ ਕਿਸੇ ਨੇ ਤੁਹਾਨੂੰ ਡਰਾਇਆ ਧਮਕਾਇਆ ਤਾਂ? ਨਹੀਂ ਮੈਨੂੰ ਨਹੀਂ ਕਿਸੇ ਦਬਾਅ, ਵਿਅਕਤੀਗਤ ਤੌਰ ਤੇ ਇੰਡੀਵਿਜੂਅਲੀ ਖੁਦ ਕਹਿ ਰਹੇ ਹੋ? ਖੁਦ ਕਹਿ ਰਿਹਾ, ਜਿਹਨੇ ਮੈਨੂੰ ਕਿਹਾ ਸੀਗਾ, ਲਾਣ ਨੂੰ ਵੀ ਨਹੀਂ ਕਿਹਾ ਸੀ, ਲਾਣ ਨੂੰ ਵੀ ਨਹੀਂ ਕਿਹਾ ਸੀਗਾ। ਜਤਿੰਦਰ ਬਾਲੀ ਦਾ 'ਚ ਕੋਈ ਰੋਲ ਨਹੀਂ? ਇਹਨੂੰ ਤਾਂ ਫੋਨ ਵੀ ਨਹੀਂ ਆਇਆ ਕਦੇ ਵੀ। ਹਾਂਜੀ ਚਲੋ ਦੋਸਤੋ, ਤੁਸੀਂ ਸਾਰੀ ਗੱਲਬਾਤ ਸੁਣ ਲਈ ਹੈ, ਲੇਕਿਨ ਵੱਡੀ ਗੱਲ ਇਹ ਹੈ, ਮਹੱਤਵਪੂਰਨ ਗੱਲ ਇਹ ਹੈ ਕਿ ਜਿਹੜਾ ਲੜਕਾ ਵਿਜੇ ਆ ਇਲੈਕਟ੍ਰੀਸ਼ਨ ਹੈ, ਉਹ ਕਹਿ ਰਿਹਾ ਕਿ ਮੈਨੂੰ ਜਤਿੰਦਰ ਬਾਲੀ ਨੇ ਉਤਾਰਨ ਨੂੰ ਨਹੀਂ ਕਿਹਾ। ਜਤਿੰਦਰ ਬਾਲੀ ਨੇ ਇੱਕ ਬੜੀ ਚੰਗੀ ਗੱਲ ਕਹੀ ਹੈ ਕਿ ਜਿਹੜਾ ਇੱਥੋਂ ਕੈਂਡੀਡੇਟ ਜਿੱਤਿਆ ਆ, ਜਿਹੜਾ ਪਾਰਸ਼ਦ ਬਣਿਆ ਸੀ, ਤਾਂ ਉਹਦੇ ਵੀ ਮੋਢੇ ਨਾਲ ਮੋਢਾ ਜੋੜ ਕੇ ਇਲਾਕੇ ਦੀ ਜਿਹੜੀ ਵਾਰਡ ਦੀ ਉਹ ਸੇਵਾ ਕਰਾਵਾਂਗੇ। ਸੋ ਅਸੀਂ ਵੀ ਜਿਹੜੀ ਆਡੀਅੰਸ ਹੈ ਉਹਨਾਂ ਨੂੰ ਜ਼ਰੂਰ ਕਹਿਣਾ ਚਾਹਾਂਗੇ ਕਿ ਇੱਕ ਵਾਰੀ ਤੁਸੀਂ ਤੋਲ ਮੋਲ ਲਿਆ ਕਰੋ, ਦੋਨੇ ਪੱਖ ਦੇਖ ਲਿਆ ਕਰੋ, ਫਿਰ ਕਿਸੇ 'ਤੇ ਐਲੀਗੇਸ਼ਨ ਆਪਾਂ ਲਗਾਈਏ, ਕਿਉਂਕਿ ਜਤਿੰਦਰ ਬਾਲੀ ਨੂੰ ਮੈਂ ਮੇਰੇ ਖਿਆਲ ਪਹਿਲੀ ਵਾਰ ਮਿਲਿਆ, ਲੇਕਿਨ ਉਹ ਇਮੋਸ਼ਨਲ ਵੀ ਬੜੇ ਹੋ ਚੁੱਕੇ ਨੇ, ਭਾਵਨਾ 'ਚ ਵੀ ਬਹਿ ਚੁੱਕੇ ਨੇ ਕਿ ਮੇਰੇ 'ਤੇ ਐਲੀਗੇਸ਼ਨ ਲੱਗੇ, ਮੈਂ ਬਿਮਾਰ ਹੋ ਗਿਆ, ਮੇਰਾ ਪਰਿਵਾਰ ਜਿਹੜਾ ਆ
फिर भी कोई अपडेशन हुई तो जरूर पहल के आधार से तुहाडे तक पहुँचाने की कोशिश करांगे। हुण वेला इजाजत दा, अपने छोटे भीर दिनेश सूरी कैमरा परसन विजय कुमार इजाजत दिओ। अज शामी स्टूडियो तो फिर अपडेशनस करांगे, फिर तो रिव्यू करांगे। उस वेले भी तुसीं जिहड़ा जरूर जुड़ के अपने कॉमेंट्स से लाइक का बटन दबा देना, सजैशन भी देने। सत श्री अकाल।